Together with Doctors of BC and BC Family Doctors, we've developed a new patient model and have a new tentative physician master agreement. ਸਰਕਾਰ ਵੱਲੋਂ ਡਾਕਟਰਾਂ ਨੂੰ ਪੇਮੈਂਟ ਕਰਨ ਦਾ ਨਵਾਂ ਮਾਡਲ ਮੌਜੂਦਾ ਫੀ ਫॉर ਸਰਵਿਸ ਮਾਡਲ ਤੋਂ ਵੱਖਰਾ ਹੋਵੇਗਾ। ਮੌਜੂਦਾ ਮਾਡਲ ਅਧੀਨ ਜ਼ਿਆਦਾਤਰ ਫੈਮਿਲੀ ਡਾਕਟਰਾਂ ਨੂੰ ਪ੍ਰਤੀ ਦਿਨ ਦੇਖੇ ਗਏ ਮਰੀਜ਼ਾਂ ਦੀ ਗਿਣਤੀ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਂਦਾ ਹੈ, ਜੋ ਕਿ ਲਗਭਗ $30 ਪ੍ਰਤੀ ਮਰੀਜ਼ ਹੈ। ਪਰ ਨਵੇਂ ਮਾਡਲ ਅਧੀਨ ਇਸ ਦੇ ਨਾਲ-ਨਾਲ ਹੁਣ ਇਹ ਵੀ ਦੇਖਿਆ ਜਾਵੇਗਾ ਕਿ ਡਾਕਟਰ ਮਰੀਜ਼ ਨਾਲ ਕਿੰਨਾ ਸਮਾਂ ਬਿਤਾ ਰਿਹਾ ਹੈ, ਮਰੀਜ਼ ਦੀ ਬਿਮਾਰੀ ਕਿੰਨੀ ਗੰਭੀਰ ਹੈ ਅਤੇ ਡਾਕਟਰ ਆਪਣੇ ਕਲੀਨਿਕ ਰਾਹੀਂ ਕੁੱਲ ਕਿੰਨੇ ਮਰੀਜ਼ਾਂ ਨੂੰ ਦੇਖ ਰਿਹਾ ਹੈ। ਇੱਕ ਫੁੱਲ ਟਾਈਮ ਕੰਮ ਕਰਨ ਵਾਲਾ ਅਤੇ ਫੁੱਲ ਸਰਵਿਸ ਫੈਮਿਲੀ ਡਾਕਟਰ ਜੋ ਕਿ 1680 ਘੰਟੇ ਕੰਮ ਕਰੇ ਅਤੇ ਔਸਤ ਗੰਭੀਰਤਾ ਵਾਲੇ 1250 ਮਰੀਜ਼ਾਂ ਨੂੰ ਸਾਲ ਵਿੱਚ 5000 ਵਾਰ ਦੇਖੇ, ਮੌਜੂਦਾ $2,50,000 ਦੀ ਤੁਲਨਾ ਵਿੱਚ ਨਵੇਂ ਮਾਡਲ ਅਧੀਨ ਘੱਟੋ-ਘੱਟ $3,85,000 ਕਮਾ ਸਕੇਗਾ। ਇਸ ਕੁੱਲ ਆਮਦਨ ਵਿੱਚ ਓਵਰਹੈਡ ਖਰਚੇ ਵੀ ਸ਼ਾਮਿਲ ਹੋਣਗੇ, ਜੋ ਕਿ ਆਮ ਤੌਰ ਤੇ ਆਮਦਨ ਦਾ 30 ਤੋਂ 40% ਹੁੰਦੇ ਹਨ। It will give family doctors a more equitable payment option, one that better recognizes their value in providing primary care, full service care to patients. Importantly, it will help maintain their business autonomy, giving them more flexibility to create the kind of practice that works for them and, most importantly, for their patients. With respect to the tentative physician master agreement, I'm happy to announce that the province and the doctors of BC have reached a tentative physician master agreement. ਨਵੇਂ ਮਾਡਲ ਅਧੀਨ ਇੱਕ ਡਾਕਟਰ ਜਿੰਨੇ ਚਾਹੇ ਮਰੀਜ਼ਾਂ ਨੂੰ ਦੇਖ ਸਕਦਾ ਹੈ, ਜਿਸ ਦਾ ਮਤਲਬ ਹੈ ਕਿ ਉਹ ਵਧੇਰੇ ਆਮਦਨ ਵੀ ਹਾਸਲ ਕਰ ਸਕਦੇ ਹਨ। BC ਸਰਕਾਰ ਮੁਤਾਬਿਕ ਇਹ ਨਵਾਂ ਮਾਡਲ 2023 ਦੇ ਫਰਵਰੀ ਵਿੱਚ ਲਾਗੂ ਹੋਵੇਗਾ ਅਤੇ ਇਸ ਤੇ 3 ਸਾਲਾਂ ਵਿੱਚ $708 ਮਿਲੀਅਨ ਖਰਚ ਹੋਣਗੇ। ਪਰ ਇਹ ਡਾਕਟਰਾਂ ਨੂੰ BC ਛੱਡਣ ਤੋਂ ਰੋਕਣ ਅਤੇ ਨਵੇਂ ਡਾਕਟਰਾਂ ਨੂੰ ਉਤਸ਼ਾਹਿਤ ਕਰਨ ਵਿੱਚ ਮਦਦਗਾਰ ਹੋਵੇਗਾ। 3 ਸਾਲਾਂ ਲਈ ਇਹ ਨਵਾਂ ਮਾਡਲ ਸੂਬਾ ਸਰਕਾਰ, ਡਾਕਟਰਸ ਆਫ BC ਅਤੇ BC ਫੈਮਿਲੀ ਡਾਕਟਰਸ ਦਰਮਿਆਨ ਲੰਘੇ ਹਫ਼ਤੇ ਵਿੱਚ ਤੈਅ ਕੀਤਾ ਗਿਆ ਹੈ। ਡਾਕਟਰਸ ਆਫ BC ਦੀ ਪ੍ਰੈਜ਼ੀਡੈਂਟ ਰਮਨੀਕ ਦੋਸਾਂਝ ਦਾ ਕਹਿਣਾ ਹੈ ਕਿ ਸਰਕਾਰ ਨਾਲ ਹੋਣ ਵਾਲਾ ਨਵਾਂ ਮਾਸਟਰ ਅਗਰੀਮੈਂਟ, ਜਿਸ ਲਈ ਹੁਣ ਡਾਕਟਰਾਂ ਵੱਲੋਂ ਪ੍ਰਵਾਨਗੀ ਹਾਸਲ ਕੀਤੀ ਜਾਵੇਗੀ, ਡਾਕਟਰਾਂ ਦੇ ਕੰਮ ਦੀ ਅਹਿਮੀਅਤ ਨੂੰ ਸਵੀਕਾਰ ਕਰਦਾ ਹੈ, ਜਦਕਿ ਇਹ ਨਵਾਂ ਮਾਡਲ ਕੈਨੇਡਾ ਭਰ ਵਿੱਚ ਇੱਕ ਵਿਲੱਖਣ ਮਾਡਲ ਹੈ। It addresses rising business costs. It recognizes the value physicians provide when delivering longitudinal care, and it will compensate us for the time spent on evening and weekend administrative burdens. Our hope is that this new payment model will not only stabilize longitudinal family practice, but help make it both sustainable and rewarding. Everyone deserves a family doctor, and this new option is a significant step to help make that goal a reality. ਅਨੁਮਾਨਾਂ ਅਨੁਸਾਰ ਇਸ ਸਮੇਂ ਸੂਬੇ ਵਿੱਚ ਲਗਭਗ 1 ਮਿਲੀਅਨ ਲੋਕਾਂ ਦੀ ਫੈਮਿਲੀ ਡਾਕਟਰ ਤੱਕ ਪਹੁੰਚ ਨਹੀਂ ਹੈ। ਡਾਕਟਰਸ ਦੱਸਦੇ ਆਏ ਹਨ ਕਿ ਕਈ ਨਵੇਂ ਡਾਕਟਰ ਫੈਮਿਲੀ ਮੈਡੀਸਨ ਦੀ ਥਾਂ ਤੇ ਹਸਪਤਾਲ ਅਧਾਰਤ ਅਤੇ ਸਪੈਸ਼ਲਾਈਜ਼ਡ ਪ੍ਰੈਕਟਿਸ ਨੂੰ ਤਰਜੀਹ ਦੇ ਰਹੇ ਹਨ, ਜਿਸ ਵਿੱਚ ਪ੍ਰਬੰਧਕੀ ਖਰਚੇ ਘੱਟ ਹੁੰਦੇ ਹਨ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਮਝੌਤੇ ਅਧੀਨ ਡਾਕਟਰਾਂ ਦੀ ਤਨਖਾਹਾਂ ਵਿੱਚ ਅਸਮਾਨਤਾਵਾਂ ਦੂਰ ਹੋਣਗੀਆਂ, ਜਦਕਿ ਇਸ ਵਿੱਚ ਉਨ੍ਹਾਂ ਦੇ ਕੰਮ ਦੇ ਵਧੇਰੇ ਘੰਟਿਆਂ ਲਈ ਪ੍ਰਤੀ ਘੰਟਾ ਪ੍ਰੀਮੀਅਮ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਸਰਕਾਰ ਨੇ ਅਗਲੇ ਸਾਲ ਦੇ ਮੱਧ ਤੱਕ ਇੱਕ ਸੂਬਾਈ ਰੋਸਟਰ ਪ੍ਰਣਾਲੀ ਵੀ ਸਥਾਪਿਤ ਕਰਨ ਦਾ ਐਲਾਨ ਕੀਤਾ ਹੈ। ਫੈਮਿਲੀ ਡਾਕਟਰ ਦੀ ਭਾਲ ਕਰ ਰਹੇ ਲੋਕ ਇਸ ਰੋਸਟਰ ਦਾ ਹਿੱਸਾ ਬਣ ਸਕਣਗੇ, ਜਿਸ ਤੋਂ ਬਾਅਦ ਉਨ੍ਹਾਂ ਨੂੰ ਵੱਖ-ਵੱਖ ਡਾਕਟਰਾਂ ਨੂੰ ਫੋਨ ਨਹੀਂ ਕਰਨਾ ਪਏਗਾ, ਬਲਕਿ ਇਹ ਪ੍ਰਣਾਲੀ ਉਨ੍ਹਾਂ ਦਾ ਅਜਿਹੇ ਨੇੜਲੇ ਡਾਕਟਰ ਨਾਲ ਸੰਪਰਕ ਕਰਵਾਏਗੀ ਜੋ ਨਵੇਂ ਮਰੀਜ਼ ਦੇਖਣ ਲਈ ਤਿਆਰ ਹੋਣ। What this change is about is a fundamental change, and it's foundational to all the other things we're going to do. One, rostering systems treat people as individuals. So it's not your response to a survey that might come to somebody from the federal government and allows us to estimate. It allows you to engage with the system. It treats people as individuals. And so it then sets benchmarks for practices and allows people to access primary care in the same way as one accesses other healthcare services. Having information about who gets to see a family doctor and who doesn't get to see a family doctor is going to be very important. Right now, we only see somebody in the system if they actually have access to the system. So it's hard for us to see people who don't have access. UBC ਦੀ Faculty of Medicine ਵਿੱਚ ਅਸਿਸਟੈਂਟ ਪ੍ਰੋਫੈਸਰ ਅਤੇ ਇੱਕ ਫੈਮਿਲੀ ਫਿਜ਼ੀਸ਼ੀਅਨ ਡਾਕਟਰ ਰੀਟਾ ਮੈਕਰੈਕਨ ਨਵੇਂ ਰੋਸਟਰ ਸਿਸਟਮ ਨੂੰ ਜ਼ਰੂਰੀ ਸਮਝਦੀ ਹਨ ਤਾਂ ਜੋ ਸਪਸ਼ਟ ਹੋ ਸਕੇ ਕਿ ਸੂਬੇ ਵਿੱਚ ਲੋਕਾਂ ਦੀ ਜ਼ਰੂਰਤ ਅਨੁਸਾਰ ਕਿੰਨੇ ਫੈਮਿਲੀ ਡਾਕਟਰਾਂ ਦੀ ਲੋੜ ਹੈ। ਪਰ ਹਾਲਾਂਕਿ ਉਹ ਫੈਮਿਲੀ ਡਾਕਟਰ ਵਜੋਂ ਡਾਕਟਰਸ ਦੀ ਤਨਖਾਹਾਂ ਵਿੱਚ ਵਾਧੇ ਨੂੰ ਸਮੇਂ ਦੀ ਲੋੜ ਅਨੁਸਾਰ ਅਤੇ ਸਹੀ ਦਿਸ਼ਾ ਵੱਲ ਕਦਮ ਸਮਝਦੀ ਹਨ। ਪਰ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਫਿਜ਼ੀਸ਼ੀਅਨ ਮਾਸਟਰ ਐਗਰੀਮੈਂਟ ਵਿੱਚ ਬਦਲਾਅ ਦਾ ਮਤਲਬ ਇਹ ਨਹੀਂ ਹੈ ਕਿ ਵਧੇਰੇ ਲੋਕਾਂ ਦੀ ਫੈਮਿਲੀ ਡਾਕਟਰਸ ਤੱਕ ਪਹੁੰਚ ਹੋ ਸਕੇਗੀ। It's going to allow family doctors who are already providing longitudinal community-based care, so your family doctor in the community that you go and see, the ones that are already out there, it's going to allow them to be paid for the work that they are actually doing versus a version of the work that was designed in the 1980s. But there's nothing in here that says that we're
it's going to mean that more people are going to get family doctors. This agreement, does this mean X number of new patients will be attached to a family doctor? You can't say that and guarantee that for sure, because we will have to see how it happens in practice, but we know for a fact that will make things much better both for patients and for doctors, and it's going to have a positive effect. BC ਸਰਕਾਰ ਮੁਤਾਬਿਕ ਨਵੇਂ ਮਾਡਲ ਸਿਸਟਮ ਵਿੱਚ ਕੰਮ ਦੇ ਘੰਟਿਆਂ, ਸੇਵਾਵਾਂ ਅਤੇ ਮਰੀਜ਼ਾਂ ਦੀ ਗਿਣਤੀ, ਜਦਕਿ ਬਿਮਾਰੀ ਦੀ ਗੰਭੀਰਤਾ ਸੰਬੰਧੀ ਡਾਕਟਰਸ ਦੀ ਜਵਾਬਦੇਹੀ ਲਈ ਵੀ ਤਰੀਕਾ ਹੋਵੇਗਾ, ਜਦਕਿ ਬਿਲਿੰਗ ਸੰਬੰਧੀ ਨਵੇਂ ਨਿਯਮਾਂ ਅਤੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਜਾਰੀ ਹੈ। ਬਨੇਬੀ ਵਿੱਚ ਫੈਮਿਲੀ ਫਿਜ਼ੀਸ਼ੀਅਨ ਡਾਕਟਰ ਬਲਦੇਵ ਸੰਘੇੜਾ ਦਾ ਕਹਿਣਾ ਹੈ ਕਿ ਪਹਿਲਾਂ 1680 ਘੰਟੇ ਤੋਂ ਦੁੱਗਣਾ ਕੰਮ ਕਰਕੇ ਵੀ ਉਹਨਾਂ ਨੂੰ ਪੇਮੈਂਟ 1680 ਘੰਟੇ ਦੀ ਹੀ ਮਿਲਦੀ ਸੀ, ਜੋ ਕਿ ਕਈ ਫੈਮਿਲੀ ਡਾਕਟਰਾਂ ਲਈ ਨਿਰਾਸ਼ਾਜਨਕ ਸੀ। ਇਹ ਸਥਿਤੀ ਹੁਣ ਬਦਲਣ ਜਾ ਰਹੀ ਹੈ। ਹੁਣ ਨਿਊ ਸਿਸਟਮ ਦੇ ਵਿੱਚ ਜਿੰਨਾ ਵੀ ਮੈਂ ਕੰਮ ਕਰੂੰਗਾ ਉਹਦੀ ਪੇਮੈਂਟ ਮਿਲੂਗੀ। ਦੈਟਸ ਆਲ ਇਟ ਇਜ਼। ਐਂਡ ਇਹੀ ਚੀਜ਼ ਅਸੀਂ ਚਾਹੁੰਦੇ ਸੀਗੇ ਕਿ ਜਿੰਨੇ ਪੇਸ਼ੈਂਟ ਸਾਡੇ ਕੋਲ ਹੈਗੇ ਆ, ਜਿਹਨਾਂ ਦੀ ਅਸੀਂ ਕੇਅਰ ਕਰ ਸਕਦੇ ਹਾਂ, ਐਟਲੀਸਟ ਉਹਨਾਂ ਦੀ ਪ੍ਰੋਪਰ ਕੇਅਰ ਹੋਵੇ। ਜਿਹੜੇ ਪੇਸ਼ੈਂਟ ਹੈਗੇ ਜਿਹਨਾਂ ਦੇ ਕੋਲ ਡਾਕਟਰ ਨਹੀਂ ਹੈਗਾ, ਉਹਨਾਂ ਨੂੰ ਇਹ ਫਾਇਦਾ ਹੋਣਾ ਕਿ ਡਾਕਟਰ ਹੋਰ ਆਉਣਗੇ। ਜਦੋਂ ਡਾਕਟਰ ਨੂੰ ਪੂਰਾ ਪਤਾ ਹੈਗਾ ਕਿ ਜਿੰਨਾ ਵੀ ਕੰਮ ਕਰਨਾ, ਹਰ ਚੀਜ਼ ਦੀ ਤੁਹਾਨੂੰ ਪੇਮੈਂਟ ਮਿਲ ਜਾਣੀ ਆ, ਇਹ ਨਹੀਂ ਕਿ 50% ਤੁਹਾਨੂੰ ਮੁਫਤ ਦੇ ਵਿੱਚ ਕਰਨਾ ਪੈਂਦਾ ਹੈਗਾ। ਡਾਕਟਰ ਸੰਘੇੜਾ ਮੁਤਾਬਿਕ ਨਵੇਂ ਮਾਡਲ ਅਧੀਨ ਉਹ ਆਪਣੇ ਮਰੀਜ਼ਾਂ ਨਾਲ ਵਧੇਰੇ ਸਮਾਂ ਬਿਤਾ ਸਕਣਗੇ, ਜਿਸ ਨਾਲ ਉਹਨਾਂ ਦੀ ਬਿਹਤਰ ਦੇਖਭਾਲ ਹੋ ਸਕੇਗੀ। ਪਰ ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਉਹ ਸ਼ਾਇਦ ਰੋਜ਼ਾਨਾ ਪਹਿਲੇ ਜਿੰਨੇ ਮਰੀਜ਼ ਨਾ ਦੇਖ ਸਕਣ। ਦੇਖਣਾ ਪਊਗਾ ਕਿ ਇਹ ਜੇ ਅਸੀਂ ਹੁਣ ਹਰ ਪੇਸ਼ੈਂਟ ਦੇ ਨਾਲ ਟਾਈਮ ਜ਼ਿਆਦਾ ਸਪੈਂਡ ਕਰਦੇ ਹੈਗੇ ਆ, ਐਂਡ ਦੈਨ ਟਾਈਮ ਤਾਂ ਸੋ ਮਚ ਹੀ ਹੈਗਾ ਦਿਹਾੜੀ ਦੇ ਵਿੱਚ। ਪਰ ਜਿਹੜੇ ਕੰਪਲੈਕਸ ਪੇਸ਼ੈਂਟਸ ਹੈਗੇ ਜਿਨ੍ਹਾਂ ਦੀ ਪ੍ਰੋਬਲਮ ਜ਼ਿਆਦਾ ਹੈਗੀ ਆ, ਉਹਨਾਂ ਨੂੰ ਕਾਫੀ ਫਾਇਦਾ ਇਸ ਸਿਸਟਮ 'ਚੋਂ ਹੋਣਾ ਹੈਗਾ। ਜਵਾਦ ਸਿੱਦੀਕੀ, OMNI ਨਿਊਜ਼, ਸਰੀ।